अस्सलाम वालेकुम सजनों ते बेलियो, मैं उम्मीद करना कि सारे दोस्त अहबाब अल्लाह पाक दे फजल ते करम दे नाल हैरियत नाल होंदे। सारे दोस्तों की चाहत ते मुहब्बत का शुक्रिया कि तुसी अपना कीमती वक्त कढ़दे हो, वीडियोज़ नू वेखदे हो, वीडियोज़ नू लाइक ते शेयर करदे हो। अज दिन ने जी बुद्ध दा ते एक दफ़ा फिर फहरे सियालकोट सरदार आसम डोगर साहब के डेरे ते मौजूद हाँ। तो माशाला जी डोगर साहब एक दफ़ा फिर दोस्तों वास्ते टॉप क्वालिटी के सोहने जानवर लैके आए हैं। अज की इस वीडियो च टोटल छे जानवर ने, सारे जानवर की तसली कराने तो इंशाल्लाह ना जो जायज मुनासब प्यार मुहब्बत वाला रेट है वो भी मालूम करने। डॉक्टर साहब आओ जी सामने। अस्सलाम वालेकुम। वालेकुम सलाम भाई फराज, क्या हाल चाल है जी? अल्लाह पाक दा बड़ा शुक्र है। डॉक्टर साहब तुसी सुनाओ, ठीक हो? सब हैरियत है जी, ठीक ठाक शुक्र अल्लाह दा, सोने मालिक दा एहसान है। तुसी सुनाओ, सेहत भी ठीक है जी? सर ओदी ज्यादा बड़ा करम है, दोस्तों ने पुछना कमेंट करके ऑलरेडी भी पुछदे ने पे की वजह है आसम साहब दी वीडियो क्यों नहीं अपलोड होंदी। सब तों पहले ओ वजह दसो। तबीयत खराब सी, बावे महीना डेढ़ हो गया ते उस वजह तो वीडियो नहीं सी बनी है। महीना ही हो गया तबीयत खराब रही है, तो तबीयत सेट हुई तो बारिशां दा सिलसिला शुरू हो गया ही। इस वजह तो दोस्तों ने कॉल करके पता भी लैन आए ने, भाई मून गुजर साहब सन हाल मकीम अमेरिका ने, तो पता लैन भी स्पेशल आए सन। उस तो बाद भाई फरहाद साहब ने उन्होंने डबल सल्यूट दिल दिया गहराइया नाल उन्होंने असलाम वालेकुम कहने। तो कोई गलती कताई होंगी है साढ़े को रेटा च या होर कोई जेडे भरा वेख के समझाते ने उन्हों का भी शुक्रिया अदा करांगा। जिथे असी गलत जाने होंने भरा साड़ी रहनमई करते हैं, सानू समझाते हैं जो कोई भरा कमेंट के माड़ा चंगा आखे वह गुस्सा नहीं करना चाहिए, सगों जी गलती तो टोकता उन्होंने गलती सुधार चाहिए। जिंदाबाद, बड़ी अच्छी गल है जी, हूं से ठीक है ना जी? शुक्र अल्लाह। ऑलरेडी सारे दोस्त जनाब के नाम तो जनाब के वाकफ ने, काम नहीं सी रुकिया, वीडियो ही नहीं बनी, काम नहीं रुकिया, माल जाता सी दोस्त एक फार्म उन्हें नवा स्टार्ट किया, तो फार्म से माल भेजन दिया वा वड्डिया गाइया फार्म से जान दी ने। कल 16-17 जानवर हैं, 10 गाइया फार्म से भेजिया ने। माशाल्लाह गाइया अज हूँ आई ही थोड़ी देर पहले ही, फैसलाबाद मेहमान आए हैं वो लै गए ने, अज ही लोड करवाई है। तो काम चलता रहा, वीडियो नहीं सी बंद बनी है, बरहाल तो माल आता जाता रहता। बिल्कुल जी, ऑलरेडी जी वीडियो अपलोड हुई ने जो दोस्त लैके जाते हैं तो दोबारा भी आते हैं। दोस्तों लोकेशन भी समझा दियो। तहसील लस्का जिला सियालकोट गाँव पीरो चक। शुरू करिए जी भाई, सबर लैके आओ जी। कम अज कम रेट किन्ना? 2,30,000। लो जी दोस्तों चेक करो जी, गां नंबर एक मुकम्मल जी सामद प्रिंट दोस्तों ने वेख लेना, कान में छोटे छोटे ने, काले गुल लगे ने माशाल्लाह। चेक करो जी किनवा सुआ डॉगर साहब दा? दूसरा सुआ सुई है माशाल्लाह जी, ए चेक कर लो जी। लो जी दोस्तों मुकम्मल नजारे करने ने, गां एक बजे रेडी सुई है आज, दिन बुध दा ते आज ही सुई नाड़ू भी बचे दे थल्ले वे ताजा, ओ भी चेक करा दिने। ए चेक करो जी, एक ही चवाई कीती है दी? एक चवाई कीती है, बोला दा कड्या है कोई 9 किलो, 9 किलो एक ही चवाई कीती है, दूसरा सुआ सुई है। लो जी दोस्तों ए चेक कर लो जी, मुकम्मल हाइट प्रिंट दोस्तों वेख लेना, काले गुल लगे ने। 8 बजे वैड़ी ने जेर पाई सी ते सारा वैड़ी दा ए टू जेड सारा बोला निचोड़ के कड्या। ठीक है, एक ही दी चवाई होई है नसल दी डॉक्टर साहब? भाई फराज फ्रीजियन ते चोलस्तानी क्रॉस, फ्रीजियन ते चोलस्तानी, ठीक है भाई सबर, फ्रीजियन ते चोलस्तानी क्रॉस दूसरा सुआ सुई है माशाल्लाह। चेक कर लो जी, जेडी नसल है क्रॉस है वो भी अच्छा, पीछे जाके ये दे थल्ले बच्चा। लो जी दोस्तों थाने एक दफा फिर चेक कर लेने ने, ए चेक करो माशाल्लाह जी, ते पीछे दे बच्चा ते नाड़ू सामने नजर आंदा पे, ओ चेक कर लो जी, ओ नाड़ू भी वेख ले, ठीक है नाड़ू भी दोस्तों वेख लेना, पीछे दे बच्चा, बच्चे दी नसल भाई फराज बच्चा फ्रीजियन क्रॉस, फ्रीजियन क्रॉस जी। डॉगर साहब गां नंबर 1 दा रेट? भाई फराज चिरां बाद ही वीडियो बनवाण लग्या, भरा लामा ना देण ते वैड़ी भी चंगी है, वैड़ी भी सोना, पिछले सूए दा 16-17 लीटर दा वैड़ी दा रिकॉर्ड भी है। अगों जिहड़ा भरा लै गए जां डंगर सूए दा सुआ हुंदा है, हर बंदे दी अपनी किस्मत है, ते प्यार मुहब्बत वैड़ी देणी 2,30,000 रुपए दी किसे भरा नूं पसंद होई, 2,30,000, 2,30,000 ठीक है। गां नंबर 1 सी रेट दा 2,30,000, अगे आ गई जी माशाल्लाह गां नंबर 2 ते शानदार गुल लगे ने माशाल्लाह, ए चेक कर लो जी, गुल मैं जरा चेक करा दिना, ओन जिहड़ी है माशाल्लाह वैड़ी दी चोण है। लो जी दोस्तों ए चेक करो जी, ते चेहरा भी मैं चेक करा दिना, गां नंबर 2 से चंगी प्रिंट सोहना लग्या, गुल भी माशाल्लाह जी चंगे, मुकम्मल नजारा करो जी गां नंबर 2 जी। डॉगर साहब देखो जी, डॉगर साहब भाई फराज कल दी सुई है, ठीक है ते वैड़ी दे कोल बौला जेड़ा ना 20 किलो दे उत्ते, ठीक है कल दी सुई हले बोले ते वे ते 20 प्लस ए आ जेड़ा बौला जेड़ा, ठीक है बच्चे बच्चे नु पला के कोई लोड नहीं, ते ना ही बौला बौला दसन दी लोड है, आप ही चीज सामने दिसन दई है के चीज किंज दी है, जिंज दा थाने इंज दी मोटी चोन होएगी, ठीक है उंगलां मोटी धार होएगी वैड़ी दे ए नसल दी
ਨਸਲ ਭਾਈ ਫਰਾਜ਼ ਫਰੀਜ਼ੀਅਨ ਤੇ ਚੋਲਸਤਾਨੀ ਫਰੀਜ਼ੀਅਨ ਤੇ ਚੋਲਸਤਾਨੀ ਲਿਬਾਸ ਇੱਕ ਦਫਾ ਫੇਰ ਚੈੱਕ ਕਰਾ ਦਿੰਨੇ ਸੁਆ ਦੂਸਰਾ ਜੀ ਕੱਲ ਦੋ ਦਿਨ ਹੋਏ ਨੇ ਕੱਲ ਦੀ ਸੂਈ ਕੱਲ ਦੀ ਸੂਈ ਹੈ ਮਾਸ਼ਾਅੱਲਾ ਇਹ ਚੈੱਕ ਕਰ ਲਓ ਜੀ ਕਿ ਕਿੰਨੇ ਦਾ ਅੰਦਰ ਡੋਗਰ ਸਾਹਿਬ ਹੈ ਭਾਈ ਫਰਾਜ਼ ਦੇ ਜਵਾਨ ਹੈ ਜਵਾਨ ਇਹ ਚੈੱਕ ਕਰ ਲਓ ਜੀ ਫਰੀਜ਼ੀਅਨ ਤੇ ਚੋਲਸਤਾਨੀ ਮਾਸ਼ਾਅੱਲਾ ਜੀ ਮੁਕੰਮਲ ਨਜ਼ਾਰਾ ਕਰੋ ਪਿੱਛੇ ਜਾ ਕੀ ਇਹਦੇ ਭਾਈ ਫਰਾਜ਼ ਬੱਚਾ ਲੋ ਦੋਸਤੋ ਗੋਲ ਇੱਕ ਦਫਾ ਫੇਰ ਚੈੱਕ ਕਰਾ ਦਿੰਨਾ ਮਾਸ਼ਾਅੱਲਾ ਜੀ ਗੁੱਲ ਸੋਹਣੇ ਲੱਗੇ ਨੇ ਇਹ ਚੈੱਕ ਕਰੋ ਜੀ ਤੇ ਪਿੱਛੇ ਦੇ ਬੱਚਾ ਫਰੀਜ਼ੀਅਨ ਬੱਚਾ ਜੀ ਇਹ ਚੈੱਕ ਕਰ ਲਓ ਜੀ ਪਿੱਛੇ ਦੇ ਬੱਚਾ ਜੀ ਡੋਗਰ ਸਾਹਿਬ ਆਓ ਸਰ ਸਾਹਮਣੇ ਗਾਂ ਨੰਬਰ 2 ਦਾ ਰੇਟ ਲਾਓ ਭਾਈ ਫਰਾਜ਼ ਪੱਕੀਆਂ ਪੱਕੀਆਂ ਗੱਲਾਂ ਹੋਣੀਆਂ ਨੇ ਜਿੰਜ ਦਾ ਜਾਨਵਰ ਦੁੱਧ ਵੈੜੀ ਕੋ ਮਾਸ਼ਾਅੱਲਾ ਚੰਗਾ ਨਸਲਜਾਤ ਵੈੜੀ ਦੀ ਚੰਗੀ ਹੈ ਤੇ ਜਿਸ ਭਰਾ ਦੋਸਤ ਨੂੰ ਪਸੰਦ ਹੋਈ ਫਾਈਨਲ 3 ਲੱਖ ਤੇ 10 ਹਜ਼ਾਰ ਰੁਪਏ ਦੀ ਦੇਣੀ ਹੈ 3 ਲੱਖ ਤੇ 10 ਹਜ਼ਾਰ ਜੀ ਪੱਕੀਆਂ ਪੱਕੀਆਂ ਗੱਲਾਂ ਠੀਕ ਹੈ ਅਗੋ ਭਾਈ ਸਬਰ ਲੈ ਕੇ ਆਓ ਜੀ ਗਾਂ ਨੰਬਰ 2 ਸੀ ਰੇਟ ਉਹਦਾ ਲਾਇਆ ਜੀ 3 ਲੱਖ ਤੇ 10 ਹਜ਼ਾਰ ਅਗੋਂ ਆ ਗਈ ਹੈ ਜੀ ਗਾਂ ਨੰਬਰ 3 ਇਹ ਚੈੱਕ ਕਰ ਲਓ ਜੀ ਕੱਦ ਸੋਹਣਾ ਲੱਗਿਆ ਮਾਸ਼ਾਅੱਲਾ ਹਾਈਟ ਦੀ ਵੇਖ ਲੈਣੀ ਹੈ ਪ੍ਰਿੰਟ ਦੋਸਤਾਂ ਨੂੰ ਵਾ ਦਿੰਨੇ ਆ ਭਾਈ ਸਬਰ ਇੱਥੇ ਸਾਹਮਣੇ ਖਿਲਾ ਰਹਾ ਹਾਂ ਇਹ ਚੈੱਕ ਕਰੋ ਜੀ ਹਾਈਟ ਦੀ ਵੇਖਣੀ ਹੈ ਮਾਸ਼ਾਅੱਲਾ ਚਿਹਰਾ ਸਾਹਮਣੇ ਕਰਿਓ ਕੰਨ ਐਵੇਂ ਛੋਟੇ ਛੋਟੇ ਨੇ ਚਿਹਰੇ ਦੀ ਖੂਬਸੂਰਤੀ ਮੈਂ ਚੈੱਕ ਕਰਾ ਦਿੰਨਾ ਗਾਂ ਨੰਬਰ 3 ਟੋਰੇ ਭਾਈ ਜਾਨ ਜੀ ਡਾਕਰ ਸਾਹਿਬ ਭਾਈ ਫਰਾਜ਼ ਪਹਿਲਾਂ ਵੈੜੀ ਦੀ ਨਸਲ ਚੈੱਕ ਕਰਾਓ ਕਿੱਡੀ ਡਾਡੀ ਨਸਲ ਵੈੜੀ ਨੂੰ ਲੱਗੀ ਹੈ ਮਾਸ਼ਾਅੱਲਾ ਜੀ ਥਾਣੇ ਇੱਕ ਦਫਾ ਮੈਂ ਚੈੱਕ ਕਰਾਣਾ ਕਹਿੰਦਾ ਰਹੋ ਦੂਸਰੇ ਸੂਏ ਵੈੜੀ ਹੈ ਮੂੰਹ ਛਿੱਗੀ ਹੈ ਇਹ 6 ਦੰਦ ਸੂਆ ਦਾ ਦੂਸਰਾ ਕਿਦਾਂ ਦੀ ਸੂਈ ਹੈ ਭਾਈ ਫਰਾਜ਼ ਇਹ ਕੱਲ ਸ਼ਾਮੀ ਸੂਈ ਹੈ ਠੀਕ ਹੈ ਕੱਲ ਸ਼ਾਮੀ ਯਾਨੀ ਮੰਗਲ ਦੀ ਸ਼ਾਮ ਨੂੰ ਹਾਂਜੀ ਅੱਜ ਦਿਨ ਬੁੱਧ ਹੈ ਕਿ ਕੀ ਬੋਲਾ ਚੱਲਦਾ ਪਿਆ ਜੀ ਹੁਣ ਭਾਈ ਫਰਾਜ਼ ਬੋਲਾ ਵੈੜੀ ਕੋਣੀਆਂ ਲੀਕਾਂ ਦੇ ਉੱਤੇ ਹੈ ਠੀਕ ਹੈ 20 ਪਲੱਸ ਹੈ ਮਾਸ਼ਾਅੱਲਾ ਜੀ ਸੂਆ ਦਾ ਦੂਸਰਾ ਕੱਲ ਦੀ ਸੂਈ ਹੈ ਹਾਈਟ ਦੀ ਵੇਖ ਲੈਣੀ ਹੈ ਕੱਦ ਸੋਹਣਾ ਲੱਗਿਆ ਨਸਲਜਾਤ ਬੜੀ ਦਾਦੀ ਹੈ ਮਾਸ਼ਾਅੱਲਾ ਲੋਏ ਦੋਸਤੋ ਥਾਣੇ ਇੱਕ ਦਫਾ ਮੈਂ ਫਰੰਟ ਤੋਂ ਹੀ ਚੱਕਰਾ ਦੇਣਾ ਕੀ ਨਸਲ ਹੈ ਡੋਗਰ ਸਾਹਿਬ ਦੀ ਦੱਚ ਤੇ ਚੋਲਸਤਾਨੀ ਠੀਕ ਹੈ ਭਾਈ ਸਬਰ ਦੱਚ ਤੇ ਚੋਲਸਤਾਨੀ ਦੂਸਰਾ ਸੂਆ ਕੱਲ ਦੀ ਸੂਈ ਹੈ ਮਾਸ਼ਾਅੱਲਾ ਲੋਏ ਦੋਸਤੋ ਮੁਕੰਮਲ ਨਜ਼ਾਰੇ ਕਰ ਲਓ ਪਿੱਛੇ ਜਾ ਕੀ ਇਹਦੇ ਭਾਈ ਫਰਾਜ਼ ਉਹ ਬੱਚਾ ਪਿੱਛੇ ਦੇ ਬੱਚਾ ਹਾਂਜੀ ਅਜ ਇਤਨਾ ਮਗਰੀ ਬੱਚੇ ਨੇ ਇਤਨਾ ਮਗਰੀ ਬੱਚੇ ਆ ਚੈੱਕ ਕਰ ਲਓ ਜੀ ਪਿੱਛੇ ਦੇ ਬੱਚਾ ਮਾਸ਼ਾਅੱਲਾ ਜੀ ਜੀ ਡੋਗਰ ਸਾਹਿਬ ਗਾਂ ਨੰਬਰ 3 ਦਾ ਰੇਟ ਭਾਈ ਫਰਾਜ਼ ਕਿਸੇ ਭਰਾ ਦੋਸਤ ਨੂੰ ਪਸੰਦ ਹੋਈ 4 ਲੱਖ ਤੇ 15 ਹਜ਼ਾਰ ਦੀ ਵੈੜੀ ਦੇਣੀ 4 ਲੱਖ ਤੇ 15 ਹਜ਼ਾਰ 5 ਹਜ਼ਾਰ ਰੋੜ ਛੱਡਿਆ 4 10 ਦੀ ਵੈੜੀ ਦੇਣਾ 4 ਲੱਖ 10 ਹਜ਼ਾਰ ਹਾਂਜੀ ਠੀਕ ਹੈ ਅਗੋ ਲੈ ਕੇ ਆਓ ਜੀ ਜਰਸੀ ਕ੍ਰਾਸ ਜਰਸੀ ਇਹ ਤਾਂ ਤਿੰਨੇ ਗੱਬਨ ਨੇ ਹੁਣ ਤਿੰਨੇ ਗੱਬਨ ਲੋਏ ਦੋਸਤੋ ਚੈੱਕ ਕਰੋ ਜੀ ਗਾਂ ਨੰਬਰ 4 ਸਾਰੇ ਦੋਸਤਾਂ ਨੂੰ ਪਤਾ ਹੈ ਜਰਸੀ ਦੀ ਹਾਈਟ ਪੂਰੀ ਪੂਰੀ ਹੁੰਦੀ ਹੈ ਮਾਸ਼ਾਅੱਲਾ ਜਰਸੀ ਦੇ ਕਿਦਾਂ ਹਾਈਟ ਨੂੰ ਛੱਡੋ ਥੱਲੋਂ ਵੇਖੋ ਇਹ ਜਰਸੀ ਦੇ ਕਿਦਾਂ ਕ੍ਰਾਸ ਹੈ ਆ ਭਾਈ ਫਰਾਜ਼ ਜਰਸੀ ਤੇ ਚੋਲਸਤਾਨੀ ਕ੍ਰਾਸ ਹੈ ਵੇਖੋ ਛੋਟੀ ਜਿਹੀ ਬੂਥੀ ਹੈ ਵੈਣੀ ਚਿਹਰਾ ਵਾਕੇ ਮਾਸ਼ਾਅੱਲਾ ਜੀ ਚਿਹਰਾ ਮੈਂ ਫਿਰ ਚੈੱਕ ਕਰਨਾ ਵਾ ਜਰਸੀ ਤੇ ਕਿਦਾਂ ਦੱਸਿਆ ਚੋਲਸਤਾਨੀ ਮਾਸ਼ਾਅੱਲਾ ਜੀ ਨਸਲ ਜ਼ਾਤ ਅੱਛੀ ਹੈ ਜਰਸੀ ਤੇ ਚੋਲਸਤਾਨੀ ਕ੍ਰਾਸ ਐ ਗੱਬਣ ਕਿੰਨੇ ਕਿਤੇ ਲੈ ਰਹੀ ਡਾਕਰ ਸਾਹਿਬ ਭਾਈ ਫਰਾਜ਼ ਪਿਛਲੇ ਮਾਲਕਾਂ ਜਿਹੜੇ ਦਿਨ ਦੱਸੇ ਨੇ ਉਹਨਾਂ ਨੂੰ 8 ਦਿਨ ਹੀ ਹੈ ਐ ਭਾਈ ਸਵਾ ਖਿਲਾ ਰਿਓ ਇੱਥੇ ਚਿਹਰਾ ਚੈੱਕ ਕਰਾਇਓ ਮਾਸ਼ਾਅੱਲਾ ਜੀ ਐ ਚੈੱਕ ਕਰ ਲਓ ਜੀ ਚਿਹਰਾ ਐਵੇਂ ਛੋਟਾ ਜਿਹਾ ਛੋਟੇ ਛੋਟੇ ਕੰਨ ਮੋਟੀ ਅੱਖ ਮਾਸ਼ਾਅੱਲਾ ਜੀ ਜਰਸੀ ਤੇ ਚੋਲਸਤਾਨੀ ਮਾਲਕਾਂ ਦੇ ਮੁਤਾਬਕ ਜਿਹੜੇ ਮਾਲਕਾਂ ਦੱਸੇ ਨੇ ਉਹਨਾਂ ਜੋ ਘੱਟ ਨੇ ਇਹ ਕਿੰਨੇ ਦਿਨ ਘੱਟ ਨੇ 8 ਕ ਦਿਨ 8 ਕ ਦਿਨ ਵੈੜੀ ਅੱਲਾ ਦੇ ਫਜ਼ਲ ਨਾਲ ਜਦੋਂ ਟਾਈਮ ਹੁੰਦਾ ਉੱਠਣੋਂ ਬੈਣੋਂ ਆਵਾਜ਼ਾਂ ਹੋ ਜਾਂਦੀ ਹੈ ਤੇ 5 ਪਲੱਸ ਰਹਿ ਚੁੱਕੀ ਹੈ ਵੈੜੀ ਠੀਕ ਹੈ ਪਹਿਲੇ ਸੂਏ 5 ਪਲੱਸ ਰਹਿ ਚੁੱਕੀ ਹੈ ਦੂਸਰਾ ਸੂਆ ਸੋਣਾ ਮਾਲਕਾਂ ਦੇ ਮੁਤਾਬਕ 8 ਕ ਦਿਨ ਰਹਿੰਦੇ ਨੇ ਦਿਨ ਫਿਕਸ ਨਹੀਂ ਹੁੰਦੇ ਕੋਈ 2-4 ਦਿਨ ਉੱਤੇ ਥੱਲੇ ਹੋ ਸਕਦੇ ਨੇ ਮਾਸ਼ਾਅੱਲਾ ਜੀ ਲਿਬਾਸ ਦਾ ਵੇਖ ਲੈਣਾ ਜਿਹੜੀ ਨਸਲ ਜ਼ਾਤ ਤੇ ਕ੍ਰਾਸ ਹੈ ਉਹ ਵੀ ਅੱਛਾ ਜਰਸੀ ਤੇ ਚੋਲਸਤਾਨੀ ਫਰੀਜ਼ੀਅਨ ਤੇ ਚੋਲਸਤਾਨੀ ਦੋਸਤ ਕਾਫੀ ਵੇਖਦੇ ਨੇ ਤੇ ਲੇਕਿਨ ਮਾਸ਼ਾਅੱਲਾ ਇਹ ਵੀ ਜੀ ਜਰਸੀ ਤੇ ਚੋਲਸਤਾਨੀ ਜੀ ਡੋਗਰ ਸਾਹਿਬ ਗਾਂ ਨੰਬਰ 4 ਦਾ ਰੇਟ ਅਗਲੀ ਵੀਡੀਓ ਤੱਕ ਵੈੜੀ ਕੋਲ ਰਹੀ ਤੇ ਵੈੜੀ ਦਾ ਰੇਟ ਹੋਰ ਹੋਏਗਾ ਅਗਲੀ ਵੀਡੀਓ ਤੱਕ ਵੈੜੀ ਕਿਸੇ ਦੋਸਤ ਭਰਾ ਨੂੰ ਪਸੰਦ ਹੋ ਗਏ ਡੇਰੇ ਆਈਏ ਜਾਂ ਫੋਨ ਤੇ ਸਾਡੇ ਕੋਲ ਆਏ ਕਿਸੇ ਭਰਾ ਦੋਸਤ ਨੂੰ ਵੈੜੀ ਪਸੰਦ ਹੋਏ 3 ਲੱਖ ਤੇ 20 ਹਜ਼ਾਰ ਰੁਪਏ ਦੇ ਦੇਵਾਂਗੇ 3 ਲੱਖ 20 ਹਜ਼ਾਰ ਹਾਂਜੀ ਠੀਕ ਹੈ ਅਗੋ ਭਾਈ ਲੈ ਕੇ ਆਓ ਜੀ ਗਾਂ ਨੰਬਰ 5 ਭਾਈ ਫਰਾਜ਼ ਇਹ ਦੋਵੇਂ ਬੱਚੀਆਂ ਕੱਚੀਆਂ ਨੇ ਬੱਚੀਆਂ ਦਾ ਸ਼ੌਕ ਕਰਵਾਉਣਾ ਹੈ ਠੀਕ ਹੈ ਤੇ ਰੇਟ ਅੱਲਾ ਦੇ ਫਜ਼ਲ ਨਾਲ ਅੱਲਾ ਤਾਲਾ ਦਾ ਜ਼ਾਨ ਮਨਜ਼ੂਰ ਹੋਇਆ ਤੇ ਅਗਲੀ ਵੀਡੀਓ 'ਚ ਪਾਵਾਂਗੇ ਜੀ ਚੌਗੀਆਂ ਦੋਨੀਆਂ ਚੌਗੀਆਂ ਬੱਚੀਆਂ ਸਾਰੇ ਭਰਾ ਵੀਡੀਓ 'ਚ ਪਾਉਂਦੇ ਨੇ ਬੱਚੀ 4 ਦੰਦ ਜਿਵੇਂ ਮੇਰੀ ਤੇ ਜਵਾਨੀਆਂ ਵੇਖ ਐਲੀ ਹਾਂਜੀ ਇਹ ਚੈੱਕ ਕਰੋ ਜੀ ਇਹ ਜਿਹੜੀ ਬਈ ਸਵਰ ਪੂਰਾ ਮੈਨੂੰ ਵਹਾ ਦੇ ਇੱਕ ਡੋਗਰ ਸਾਹਿਬ ਨੂੰ ਖਿਲਾ ਰਿਹਾ ਤੇ ਭਾਈ ਲੋ ਜੀ ਦੋਸਤੋ ਮਾਸ਼ਾਅੱਲਾ ਜੀ ਜੋੜੀ ਚੰਗੀ ਹੈ ਇਹ ਮੂੰਹ ਚੋਂ 4 ਦੰਦ ਦੇ ਪਹਿਲਾ ਸੂਆ ਨੇ ਸੁਣਿਆ ਇਹਦਾ ਦੂਸਰਾ ਸੂਆ ਜਿਹੜੀ ਡੋਗਰ ਸਾਹਿਬ ਤੁਸੀਂ ਫੜੀ ਹੈ ਹਾਂਜੀ ਇਹ ਚੱਕ ਰਾਜ ਇਹ 35 ਪਲੱਸ ਰਹਿ ਚੁੱਕੀ ਹੈ ਪਹਿਲੇ ਸੂਏ ਵੈੜੀ ਤੇ ਹੈ ਵੈੜੀ 10 ਦਿਨ ਨਹੀਂ ਜੀ ਸੂਣ ਚ ਖਣਾ ਜਈ ਹੈ ਗੂੰ ਤੇ ਜਿਹੜੇ ਪਿਛਲਾ ਦੇ ਮਾਲਕਾ ਦਿਨ ਦੱਸੇ ਨੇ ਉਹਨਾਂ ਜੋ ਹੈ 10 ਦਿਨ ਲੋ ਜੀ ਦੋਸਤੋ ਇਹ ਮੁਕੰਮਲ ਨਜ਼ਾਰੇ ਕਰੋ ਜੀ ਪ੍ਰਿੰਟ ਬੜਾ ਸੋਹਣਾ ਮਾਸ਼ਾਅੱਲਾ ਇਹ ਚੈੱਕ ਕਰੋ ਜੀ ਖੂਬਸੂਰਤੀ ਦੀ ਲਾਜਵਾਬ ਦੂਸਰਾ ਸੂਆ ਸੋਣਾ ਨੇ 10 ਕਿ ਦਿਨ ਰਹਿੰਦੇ ਨੇ ਪੇ ਮਾਸ਼ਾਅੱਲਾ ਚੈੱਕ ਕਰ ਲਓ ਜੀ ਨਸਲ ਦੀ ਡੋਗਰ ਸਾਹਿਬ ਭਾਈ ਫਰਾਜ਼ ਹੋਲਸਟਨ ਫਰੀਜ਼ੀਅਨ ਦਾ ਚੋਲਸਤਾਨੀ ਪਿਛਲੇ ਸਾਲ ਇਹਨਾਂ ਦਿਨਾਂ ਜੀ ਇੱਕ 60 ਲੀਟਰ ਵਾਲੀ ਗਾਂ ਦੀ ਮੈਂ ਵੀਡੀਓ ਬਣਵਾਈ ਸੀ ਸ਼ਾਇਦ ਤੁਹਾਨੂੰ ਯਾਦ ਹੋਵੇ ਨਾਲ 5 ਲੱਖ ਰੁਪਿਆ ਨਾਮ ਰੱਖਿਆ ਮੇਰੀ ਗਾਂ ਸੂ ਕੇ 60 ਕਿਲੋ ਦੁੱਧ ਨਾ ਦੇਣ ਮੈਂ 5 ਲੱਖ ਰੁਪਿਆ ਨਾਮ ਦਾਂ ਜੀ ਜੀ ਤੇ ਇਹ ਵਾਲੀ ਵੈੜੀ ਜਿਹੜੀ ਹੈ ਨਾ ਇਹ ਵੀ ਉਤਨਾ ਭਰਾਵਾਂ ਕੋਲ ਹੀ
ਠੀਕ ਹੈ ਹਾਲਸਟੇਨ ਫ੍ਰੀਜ਼ੀਅਨ ਤੇ ਚਲਸਤਾਨੀ ਅੱਲਾ ਦਾ ਫਜ਼ਲ ਨਾਲ ਅੱਗੋਂ ਹੁੰਦੇ ਕੰਮ ਹੋਣੇ ਜੋ ਅੱਲਾ ਤਾਲਾ ਜ਼ਾਤ ਨੂੰ ਮਨਜ਼ੂਰ ਹੋਣਾ ਠੀਕ ਹੈ ਅੱਲਾ ਦੇ ਘਾਟ ਦੀ ਬੜੀ ਜਈ ਹੈ ਕਿ ਜੀ ਜੀ ਬੜੀ 40 ਪਲੱਸ ਹੋਏਗੀ ਇਨਸ਼ਾਅੱਲਾ ਟੋਰ ਡੋਗਰ ਸਾਹਿਬ ਮਾਸ਼ਾਅੱਲਾ ਜੀ ਪ੍ਰਿੰਟ ਦਾ ਬੜਾ ਲਾਜਵਾਬ ਹੈ ਨਸਲ ਜ਼ਾਤ ਵੀ ਅੱਛੀ ਹੈ ਹਾਲਸਟੇਨ ਫ੍ਰੀਜ਼ੀਅਨ ਤੇ ਚਲਸਤਾਨੀ ਕ੍ਰਾਸ ਗਾਂ ਨੰਬਰ 5 ਰੇਟ ਦਾ ਦੇਣਾ ਹੈ ਅਗਲੀ ਵੀਡੀਓ 'ਚ ਅਗਲੀ ਵੀਡੀਓ ਉਹ ਬਾਈ ਸਬਰ ਉਹ ਵੀ ਲੈ ਕੇ ਆਓ ਜੀ ਆ ਜਿਹੜੀ ਚੋਗੀ ਵਿੱਚ ਹੀ ਹੈ ਇਹ ਚੈੱਕ ਕਰੋ ਮਾਸ਼ਾਅੱਲਾ ਜੀ ਇਹਨੇ ਪਹਿਲਾ ਸੂਆ ਸੋਣਾ ਨੰਬਰ 6 ਤੇ ਕਦ ਸੋਣਾ ਲੱਗਿਆ ਮੂੰਹ 'ਚ ਚਾਰ ਦੰਦ ਇਹ ਦਿਨ ਕਿੰਨੇ ਕੁ ਲਿੰਦੀ ਹੈ ਬਾਈ ਭਾਈ ਫਰਾਜ਼ ਇਹ 15 ਦਿਨ ਲਈ 15 ਕੇ ਦਿਨ ਕੋਈ 2-4 ਦਿਨ ਉੱਤੇ ਥੱਲੇ ਹੋ ਸਕਦੇ ਨਸਲ ਹੈ ਜੀ ਭਾਈ ਫਰਾਜ਼ ਇਹ ਡੱਚ ਤੇ ਚੋਲਸਤਾਨੀ ਡੱਚ ਤੇ ਚੋਲਸਤਾਨੀ ਇਹ ਇਨਸ਼ਾਅੱਲਾ ਨਾ ਦੇ ਰੇਟ ਜਿਹੜੀ ਨੈਕਸਟ ਵੀਡੀਓ ਉਹਦੇ 'ਚ ਸ਼ਾਮਲ ਕਰਾਂਗੇ ਮਜ਼ੀਦ ਅਗਰ ਕਿਸੇ ਦੋਸਤ ਦੀ ਸਮਝ 'ਚ ਆਉਂਦੇ ਨੇ ਸਕਰੀਨ ਤੇ ਨੰਬਰ ਆ ਰਿਹਾ ਰਾਬਤਾ ਕਰ ਸਕਦੇ ਨੇ ਡੋਗਰ ਸਾਹਿਬ ਹੋਰ ਵੇਖਣ ਵਾਲਾ ਵਾਸਤੇ ਕੋਈ ਪੈਗਾਮ ਸਾਰਿਆਂ ਭਰਾਵਾਂ ਨੂੰ ਕੋਈ ਗਲਤੀ ਕਿਤਾਈ ਹੋਈ ਉਹਦੀ ਮਾਦਰ ਚੰਗੇ ਅਸਲਾਮ ਅਲੈਕੁਮ ਜੀ ਵਾਲੇਕੁਮ ਸਲਾਮ ਜੀ ਬਹੁਤ ਸ਼ੁਕਰੀਆ ਉਮੀਦ ਕਰਨਾ ਦੋਸਤਾਂ ਨੂੰ ਵੀਡੀਓ ਪਸੰਦ ਆਈ ਹੋਏਗੀ ਇਜਾਜ਼ਤ ਚਾਹੁੰਦੇ ਹਾਂ ਅੱਲਾ ਹਾਫਿਜ਼।